विक्की दी बुक्कल च जाके ओह लुक गए नी मैं शुरू होया ओह साले मुक गए ओ डार कावां दी तू जट्टा बाज में। ਹੈਲੋ ਦੋਸਤੋ, ਵੈਲਕਮ ਹੈ ਸਾਡੇ ਚੈਨਲ ਪੰਜਾਬੀ ਸਟੇਟਸ ਟੈਕ ਵਿੱਚ। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਪਣੀ ਫੋਟੋ ਤੇ ਰੈੱਡ ਸਕਰੀਨ ਸਟੇਟਸ ਲਗਾ ਸਕਦੇ ਹੋ। ਤਾਂ ਚਲੋ ਸਟਾਰਟ ਕਰਦੇ ਹਾਂ ਵੀਡੀਓ। ਤਾਂ ਸਭ ਤੋਂ ਪਹਿਲਾਂ ਕਿਨੇਮਾਸਟਰ ਐਪ ਓਪਨ ਕਰ ਲਓ। ਇਸ ਤੋਂ ਬਾਅਦ ਆਪਾਂ 1x1 ਵਾਲਾ ਜੋ ਫੋਟੋ ਫਰੇਮ ਹੈ ਉਸ ਨੂੰ ਸਿਲੈਕਟ ਕਰ ਲਾਂਗੇ। ਤਾਂ ਫਰੇਮ ਸਿਲੈਕਟ ਕਰਨ ਤੋਂ ਬਾਅਦ ਸਾਡੇ ਕੋਲ ਸਾਡਾ ਮੀਡੀਆ ਬਰਾਊਜ਼ਰ ਹੈ ਓਪਨ ਹੋ ਕੇ ਆ ਜਾਏਗਾ। ਤਾਂ ਇਸ ਮੀਡੀਆ ਬਰਾਊਜ਼ਰ ਵਿੱਚੋਂ ਜੋ ਵੀ ਫੋਟੋ ਤੇ ਤੁਸੀਂ ਸਟੇਟਸ ਬਣਾਉਣਾ ਚਾਹੁੰਦੇ ਤੁਹਾਨੂੰ ਸਿਲੈਕਟ ਕਰ ਲਓ। ਤਾਂ ਆਪਣੀ ਫੋਟੋ ਸਿਲੈਕਟ ਕਰ ਲਈ ਹੈ ਅਤੇ ਇਸ ਨੂੰ ਸਿਲੈਕਟ ਕਰਕੇ ਇਸ ਨੂੰ ਆਪਾਂ ਥੋੜ੍ਹਾ ਜ਼ੂਮ ਕਰ ਲਾਂਗੇ ਤਾਂ ਕਿ ਜਿਹੜੀ ਆਪਣੀ ਫੋਟੋ ਹੈ ਫੁੱਲੀ ਸਕਰੀਨ 'ਤੇ ਆ ਜਾਏ। ਜ਼ੂਮ ਕਰਨ ਤੋਂ ਬਾਅਦ ਆਪਾਂ ਇਹਨੂੰ ਡਨ ਕਰ ਦਾਂਗੇ। ਤਾਂ ਆਪਣੀ ਫੋਟੋ ਸਿਲੈਕਟ ਹੋ ਚੁੱਕੀ ਹੈ। ਤਾਂ ਇਸ ਤੋਂ ਬਾਅਦ ਫੋਟੋ ਨੂੰ ਜੋ ਲੇਅਰ ਹੈ ਇਸ ਨੂੰ ਸਿਲੈਕਟ ਕਰਾਂਗੇ ਅਤੇ ਇਹਨੂੰ ਐਜ਼ ਪਰ ਸਟੇਟਸ ਜਿੰਨੇ ਮਿੰਟ ਦਾ ਜਿੰਨੇ ਸੈਕਿੰਡ ਦਾ ਸਟੇਟਸ ਤੁਸੀਂ ਬਣਾਉਣਾ ਚਾਹੁੰਦੇ ਜੀ ਉਸ ਨੂੰ ਉਸ ਹਿਸਾਬ ਦੇ ਨਾਲ ਆਪਾਂ ਇਹਨੂੰ ਇਨਕਰੀਜ਼ ਕਰ ਲਾਂਗੇ, ਵਧਾ ਲਾਂਗੇ। ਤਾਂ ਉਸ ਤੋਂ ਬਾਅਦ ਆਪਾਂ ਸੈਕਿੰਡ ਕੰਮ ਆਪਣਾ ਕੀ ਹੋਵੇਗਾ, ਲੇਅਰ 'ਤੇ ਜਾਵਾਂਗੇ। ਉਸ ਤੋਂ ਬਾਅਦ ਮੀਡੀਆ, ਤਾਂ ਆਪਣੇ ਮੀਡੀਆ ਬਰਾਊਜ਼ਰ ਦੇ ਵਿੱਚੋਂ ਜੋ ਵੀ ਰੈੱਡ ਸਕਰੀਨ ਸਟੇਟਸ ਹੈ ਉਸ ਨੂੰ ਸਿਲੈਕਟ ਕਰਕੇ ਲੈ ਕੇ ਆ ਜਾਵਾਂਗੇ। ਤਾਂ ਜੇ ਸੌਂਗ ਉੱਤੇ ਵੀ ਤੁਸੀਂ ਰੈੱਡ ਸਕਰੀਨ ਸਟੇਟਸ ਬਣਾਉਣਾ ਚਾਹੁੰਦੇ ਉਸ ਨੂੰ ਸਿਲੈਕਟ ਕਰ ਲਿਆ। ਤਾਂ ਇਸ ਤੋਂ ਬਾਅਦ ਨੈਕਸਟ ਕੰਮ ਆਪਣਾ ਰਹੇਗਾ ਕਰੋਮਾ ਕੀ। ਤਾਂ ਆਪਾਂ ਇਸ ਨੂੰ ਸਿਲੈਕਟ ਕਰਾਂਗੇ ਅਤੇ ਹੁਣ ਦੇਖਦੇ ਕਰੋਮਾ ਕੀ 'ਤੇ ਜਾਵਾਂਗੇ, ਇਸ ਨੂੰ ਅਨੇਬਲ ਕਰ ਦਾਂਗੇ। ਥੋੜ੍ਹਾ ਇਹਦੇ ਵਿੱਚ ਐਡਜਸਟਮੈਂਟ ਕਰਾਂਗੇ ਅਤੇ ਇਸ ਨੂੰ ਡਨ ਕਰਕੇ ਸਟਾਰਟ ਕਰਦੇ ਹਾਂ। विक्की दी बुक्कल च जाके ओह लुक गए नी मैं शुरू होया ओह साले मुक गए ओ डार कावां दी तू जट्टा बाज में मैं कीती गल। ਤਾਂ ਇਸ ਤੋਂ ਬਾਅਦ ਆਪਾਂ ਲੇਅਰ 'ਤੇ ਜਾ ਕੇ ਓਵਰਲੇ ਅਤੇ ਇਹਦੇ ਵਿੱਚੋਂ ਆਪਾਂ ਜਾ ਕੇ ਕੋਈ ਇਫੈਕਟ ਸਿਲੈਕਟ ਕਰਕੇ ਇਫੈਕਟ ਵੀ ਹੋਰ 'ਤੇ ਲਗਾ ਸਕਦੇ ਨੇ। ਇਸ ਤਰ੍ਹਾਂ ਅਸੀਂ ਇਹ ਇਫੈਕਟ ਸਿਲੈਕਟ ਕਰ ਲਿਆ ਅਤੇ ਇਸ ਨੂੰ ਫੁੱਲੀ ਸਕਰੀਨ 'ਤੇ ਲੈ ਕੇ ਆ ਜਾਵਾਂਗੇ। ਤਾਂ ਜੋ ਇਫੈਕਟ ਵਾਲੀ ਲੇਅਰ ਹੈ ਇਹਨੂੰ ਆਪਾਂ ਇਨਕਰੀਜ਼ ਕਰ ਲਾਂਗੇ ਤਾਂ ਡਨ ਕਰ ਦਾਂਗੇ। विक्की दी बुक्कल च जाके ओह लुक गए नी मैं शुरू होया ओह साले मुक गए ओ डार कावां दी तू जट्टा बाज में मैं कीती गलती। ਇਸ ਤੋਂ ਬਾਅਦ ਐਕਸਪੋਰਟ ਦੇ ਵਿੱਚ ਜਾ ਕੇ ਆਪਾਂ ਆਪਣਾ ਸਟੇਟਸ ਡਾਊਨਲੋਡ ਕਰ ਲਾਂਗੇ। ਜੇਕਰ ਤੁਸੀਂ ਚਾਹੁੰਦੇ ਹੋ ਇੱਦਾਂ ਦੀਆਂ ਵੀਡੀਓ ਹੋਰ ਲੈ ਕੇ ਆਈਏ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੀ ਕਮੈਂਟ ਜ਼ਰੂਰ ਦਿਓ। ਧੰਨਵਾਦ।